ਦੂਜੀ ਲੜੀ ਵਿੱਚ ਪਾਠ ਹਨ, ਉਹ ਅਰਦਾਸ ਦੀ ਆ ਕੇ ਸੁਧਾਈ ਕਰਵਾ ਲੈਣ। ਨਾਰੀਅਲ ਆਪੋ ਆਪਣੇ ਕੋਲ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ
ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਪੂਰੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਕੋਤਿਆਂ ਦੀ ਓਟ, ਸਤਿਗੁਰੂ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੱਲੀ ਦੇ ਵਿਰਾਜਮਾਨ ਤੁਰਕੀ ਬਾਣੀ ਆਏ ਤਰਸੰਦੀ ਦੇ ਮੁਕਤਾਏ ਆਪ ਜੀ ਦੇ ਮਹਾਵਾਕ ਅਨੁਸਾਰ ਉਦਮ ਕਰੇ ਦਿਆ ਜੀਵ ਜੋ ਕਮਾਉਣ ਦਿਆਂ ਸੁਖ ਪ੍ਰਾਪਤ ਧਿਆਈ ਦਿਆਂ ਤੂੰ ਪ੍ਰਭੂ ਮਿਲ ਨਾਨਕ ਪੁੱਤਰੀ ਦਿਨ ਰਹਿਣ ਦਿਨ ਸੁਪ੍ਰਭਾਤ ਤੂਹੇ ਗਾਵੜਾ ਜੀ ਜਨ ਸਰਬੱਤ ਨਾ ਤੇਰਾ ਧਿਆਵਣਾ ਤੂੰ ਦਾਤਾ ਦਾ ਤਾਰ ਤੇਰਾ ਦਿੱਤਾ ਖਾਵਣਾ ਭਗਤ ਜਨਾ ਕੇ ਸੰਗ ਪਾਪ ਨਿਵਾਵਣਾ ਜਨ ਨਾਨਕ ਸਤ ਬਲਹਾਰੇ ਪਲ ਪਲ ਜਾਵਣਾ ਦੇ ਮਹਾਂਵਾਕ ਅਨੁਸਾਰ ਸਤਿਗੁਰ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਗੁਰੂ ਜੀ ਦੀ ਬੇਨਤੀ ਕੀਤੀ ਜਾਂਦੀ ਹੈ। ਆਪ ਜੀ ਦੀਆਂ ਦਰ ਘਰ ਦੀਆਂ ਪ੍ਰੀਤਮਾਨ ਪਿੰਡ ਸਰਾਹੀ ਕਾਸ ਦੀਆਂ ਸਮੂਹ ਪਰਿਵਾਰ ਸਰਬਸਿੱਖਾਂ ਵੱਲੋਂ ਮਿਲ ਕੇ ਸਮਾਜ ਮਾਤਾ ਸਹਿਬ ਰਾਮ ਜੀ ਦੇ ਸਥਾਨਾਂ 'ਤੇ ਸਤਿਗੁਰ ਪਾਤਸ਼ਾਹ ਜੀ ਸਮਾਗਮ ਇਸ ਸੰਬੰਧ ਵਿੱਚ ਸਤਿਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਪ੍ਰਵਾਹ ਚਾਹੁੰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਆਪ ਜੀ ਗੁਰਮਾਂ ਕਰਨਾ ਇੱਕ ਅਰਦਾਸ ਜੀ ਦੀ ਬੇਨਤੀ ਕਰਕੇ ਦੂਸਰੀ ਲੜੀ ਦੇ ਸਿੱਖਿਆ ਸੰਤ ਪਾਤਸ਼ਾਹ ਬਾਰੀ ਸਿੱਖਿਆ ਸੰਤ ਪਾਤਸ਼ਾਹ ਜਪਜੀ ਸਾਹਿਬ ਅਤੇ ਮਾਤਾ ਜੀ ਦੇ ਸੰਦੇਸ਼ ਦੀਆਂ ਆਪ ਜੀ ਕਿਰਪਾ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਆਪ ਜੀ ਦੇ ਸੂਚਨਾਦਾਰ ਆਪ ਜੀ ਦੀਆਂ ਸੂਚਨਾ ਆਪ ਜੀ ਦੇ ਚਰਨਾਂ ਕਮਲਾਂ ਅਰਦਾਸ ਜੋਤ ਦੀ ਬੇਨਤੀ ਕੀਤੀ ਜਾਂਦੀ ਹੈ। ਮਹਾਨ ਅਰਦਾਸ ਦਾਸ ਜੀ ਨਸੂ ਪਰਿਵਾਰ ਦੇ ਮਹੰਤ ਕੈਨੇਡਾ ਨਿਵਾਸੀ ਪਾਤਸ਼ਾਹ ਜੀ ਕਾਰਜਾਂ ਦੇ ਵਿੱਚ ਖੁਸ਼ੀਆਂ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਦੀ ਬੇਨਤੀ ਕਰਦੇ ਹਨ। ਆਪ ਜੀ ਨੇ ਕਿਰਪਾ ਕਰਨੀ ਸਮੂਹ ਪਰਿਵਾਰ ਦੇ ਮੇਲ ਕਰਿਆ ਤਰਕਣਾ ਆਪਣੇ ਗਰਮ ਘਰੋਂ ਦੀ ਸੁੱਚੀ ਜੀਵਨ ਦੱਸਣਾ ਆਪ ਜੀ ਦੇ ਦਰ ਘਰ ਦੇ ਵਿਦਵਾਨ ਸਰਦਾਰ ਲਖਵੀਰ ਸਿੰਘ ਵੱਲੋਂ ਆਪਣੇ ਬੇਟੇ
ਸਮਨੂਰ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਪਾਤਸ਼ਾਹ ਜੀ ਆਪ ਜੀ ਦੇ ਗੁਰੂ ਪਿਆਰੇ ਸੇਵਾ ਲੈ ਰਹੇ ਹਨ। ਆਪ ਜੀ ਨੇ ਕਿਰਪਾ ਕਰਨੀ ਬੱਚੇ ਦੀ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਜਤਿੰਦਰ ਸਿੰਘ ਸਾਨੂੰ ਸਰਦਾਰ ਬਹਾਦਰ ਸਿੰਘ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਪਾਤਸ਼ਾਹ ਜੀ ਆਪ ਜੀ ਦੇ ਸ਼ੁਕਰਾਨੇ ਕੀਤੇ। ਆਪ ਜੀ ਨੇ ਕਿਰਪਾ ਕਰਕੇ ਸਮੂਹ ਪਰਿਵਾਰਾਂ ਦੀ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਤਰਵਿੰਦਰ ਸਿੰਘ ਸਾਨੂੰ ਹਰਜੀਤ ਸਿੰਘ ਵੱਲੋਂ ਆਪਣੇ ਬੇਟੇ ਰਵਿੰਦਰ ਸਿੰਘ ਦੀ ਤੰਦਰੁਸਤੀ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਚਰਨਾਂ ਕਮਲਾਂ 'ਚ ਅਰਦਾਸ ਦੀ ਬੇਨਤੀ ਕਰ ਰਹੇ ਹਨ। ਆਪ ਜੀ ਨੇ ਕਿਰਪਾ ਕਰਕੇ ਸਮੂਹ ਪਰਿਵਾਰਾਂ ਦੀ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਜਰਨੈਲ ਸਿੰਘ ਗਿੱਲ ਸਰਪੰਚ ਸਾਹਿਬ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਰੁਕਤਾ ਦੇ ਦਾਨ ਵਾਸਤੇ ਆਪ ਜੀ ਦੇ ਚਰਨਾਂ ਕਮਲਾਂ 'ਚ ਅਰਦਾਸ ਦੀ ਬੇਨਤੀ ਕਰ ਰਹੇ ਹਨ। ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਪਰਮਜੀਤ ਸਾਨੂੰ ਸਰਦਾਰ ਜਰਨੈਲ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਵਿਦੇਸ਼ ਜਾਣ ਵਾਸਤੇ ਆਪ ਜੀ ਚਰਨਾਂ ਕਮਲਾਂ 'ਚ ਅਰਦਾਸ ਦੀ ਬੇਨਤੀ ਕੀਤੀ ਸੀ ਆਪ ਜੀ ਨੇ ਪ੍ਰਵਾਨ ਕੀਤੀ ਹੈ। ਸਮੂਹ ਪਰਿਵਾਰ ਆਪ ਜੀ ਚਰਨਾਂ ਕਮਲਾਂ 'ਚ ਅਰਦਾਸ ਦੀ ਬੇਨਤੀ ਕਰ ਰਹੇ ਹਨ ਕਿ ਸਤਿਗੁਰੂ ਪਾਤਸ਼ਾਹ ਜੀ ਜਦੋਂ ਆਪ ਜੀ ਕਿਰਪਾ ਕਰੋਗੇ ਸਰਦਾਰ ਪਰਮਜੀਤ ਸਿੰਘ ਵਿਦੇਸ਼ਾਂ ਵਿੱਚ ਪੱਕੇ ਹੋਣਗੇ ਅਤੇ ਗੁਰਮੁਖ ਪਿਆਰੇ ਆਪ ਜੀ ਸ਼ੁਕਰਾਨੇ ਕਰਨਗੇ। ਆਪ ਜੀ ਨੇ ਕਿਰਪਾ ਕਰਨੀ ਪਾਤਸ਼ਾਹ ਜੀ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਦੀਦਾਰ ਸਿੰਘ ਸਾਮਤ ਉਜਾਗਰ ਸਿੰਘ ਮਨੋਕਾਮਨਾ ਪੂਰੀ ਹੋਣ ਦੇ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਚਰਨ ਪਸੇ ਹਨ। ਆਪ ਜੀ ਨੇ ਕਿਰਪਾ ਕਰਨੀ ਸਮੂਹ ਪਰਿਵਾਰਾਂ 'ਤੇ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਤਿਗੁਰੂ ਪਾਤਸ਼ਾਹ ਜੀ ਸਮੂਹ ਪਰਿਵਾਰ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਜੋਗ ਦੀ ਬੇਨਤੀ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਪ੍ਰਭਜੋਤ ਸਿੰਘ ਸਾਨੂੰ ਜਸਪਾਲ ਸਿੰਘ ਮਨੋਕਾਮਨਾ ਪੂਰੀ ਹੋਣ 'ਤੇ ਪਾਤਸ਼ਾਹ ਜੀ ਆਪ ਜੀ ਚਰਨਾਂ ਕਮਲਾਂ 'ਚ ਅਰਦਾਸ ਜੋਗ ਦੀ ਬੇਨਤੀ ਕਰਦੇ ਹਨ। ਆਪ ਜੀ ਨੇ ਕਿਰਪਾ ਕਰਨੀ ਸਮੂਹ ਪਰਿਵਾਰਾਂ 'ਤੇ ਮਿਹਰ ਭਰਿਆ ਸੱਜਣਾ ਆਪਣੇ ਧਰਮ ਧਰਮ ਦੀ ਸੁੱਖੀ ਜੀਵਨ ਰਚਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਅੰਮ੍ਰਿਤਪਾਲ ਸਿੰਘ ਸਾਨੂੰ ਸਰਦਾਰ ਰਵਿੰਦਰ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਪ ਜੀ ਚਰਨਾਂ ਕਮਲਾਂ 'ਚ ਅਰਦਾਸ ਜੋਗ ਦੀ ਬੇਨਤੀ ਕਰਦੇ ਹਨ। ਸਮੂਹ ਪਰਿਵਾਰਾਂ ਨੇ ਇਸੇ ਸਮੇਂ ਬੀਬੀ ਸਰਬਜੀਤ ਕੌਰ ਜੀ ਦੀ ਤੰਦਰੁਸਤੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਸੀ ਆਪ ਜੀ ਨੇ ਪ੍ਰਵਾਨ ਕੀਤੀ ਹੈ। ਪਾਤਸ਼ਾਹ ਜੀ ਕਿਰਪਾ ਕਰਕੇ ਸਮੂਹ ਪਰਿਵਾਰਾਂ 'ਤੇ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਗੁਰਮੀਤ ਸਿੰਘ ਸਾਨੂੰ ਸੰਗਤ ਸਰਦਾਰ ਕੁੰਦਰ ਸਿੰਘ ਜੀ ਦੇ ਸਮੂਹ ਪਰਿਵਾਰਾਂ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਰੁਕਤਾ ਦੇ ਦਾਨ ਵਾਸਤੇ ਆਪ ਜੀ ਦੇ ਚਰਨਾਂ ਕਮਲਾਂ 'ਚ ਅਰਦਾਸ ਜੋਗ ਦੀ ਬੇਨਤੀ ਕੀਤੀ ਜਾਂਦੀ ਆਪ ਜੀ ਨੇ ਕਿਰਪਾ ਕਰਨੀ ਬੀਬੀ ਅਮਰੀਕ ਕੌਰ ਵੱਲੋਂ ਪਾਤਸ਼ਾਹ ਜੀ ਆਪਣੇ ਦੋਹਤੇ ਤਨਵੀਰ ਸਿੰਘ ਦੇ ਜਨਮਦਿਨ ਦੀਆਂ ਖੁਸ਼ੀਆਂ ਵਿੱਚ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਕਿਸੇ ਸਮੇਂ ਬੱਚੇ ਦੀ ਯਾਤਨਾ ਕੀਤੀ ਹੈ ਆਪ ਜੀ ਨੇ ਪੂਰੀ ਕੀਤੀ ਹੈ। ਪਾਤਸ਼ਾਹ ਜੀ ਸਮੂਹ ਪਰਿਵਾਰ ਪਰਮਿੰਦਰ ਕੌਰ ਅਤੇ ਸਮੂਹ ਪਰਿਵਾਰ ਆਪ ਜੀ ਚਰਨਾਂ ਕਮਲਾਂ ਵਿੱਚ ਆਪ ਜੀ ਦਾ ਸ਼ੁਕਰਾਨਾ ਕਰਦੇ ਹਨ। ਆਪ ਜੀ ਦੇ ਸਮੂਹ ਪਰਿਵਾਰ ਦੀ ਮਿਹਰ ਭਰਿਆ ਸੱਜਣਾ ਕਿਰਪਾ ਕਰਨੀ ਜੀ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਨਛੱਤਰ ਸਿੰਘ ਪੱਤੀ ਭਗਾਰੀ ਤੋਂ ਸਾਨੂੰ ਸਰਦਾਰ ਪ੍ਰੀਤਮ ਸਿੰਘ ਦੇ ਸਮੂਹ ਪਰਿਵਾਰਾਂ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਰੁਕਤਾ ਦੇ ਦਾਨ ਵਾਸਤੇ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਜੋਗ ਦੀ ਬੇਨਤੀ ਕੀਤੀ ਜਾਂਦੀ ਆਪ ਜੀ ਨੇ ਕਿਰਪਾ ਕਰਨੀ ਸਮੂਹ ਪਰਿਵਾਰਾਂ 'ਤੇ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਹਰਜਾਤ ਸਿੰਘ ਸਾਨੂੰ ਬਿੰਦਰ ਸਿੰਘ ਸਮੂਹ ਪਰਿਵਾਰ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਜੋਗ ਦੀ ਬੇਨਤੀ ਕਰਦੇ ਲੜਕੇ ਹੋਣ ਦੀ ਖੁਸ਼ੀ ਵਿੱਚ ਪਿੰਡ ਰਮੇਦੀ ਤੋਂ ਆਪ ਜੀ ਚਰਨ ਪਸਦੇ ਹਨ। ਆਪ ਜੀ ਨੇ ਕਿਰਪਾ ਕਰਨੀ ਸਮੂਹ ਪਰਿਵਾਰਾਂ 'ਤੇ ਮਿਹਰ ਭਰਿਆ ਸੱਜਣਾ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ ਮਨੋਹਰ ਸਿੰਘ ਮੱਲੀ ਪਾਤਸ਼ਾਹ ਜੀ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਵੀ ਆਪ ਜੀ ਦੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਰੁਕਤਾ ਦੇ ਦਾਨ ਵਾਸਤੇ ਅਰਦਾਸ ਜੋਗ ਦੀ ਬੇਨਤੀ ਕਰਦੇ ਹਨ। ਪਾਤਸ਼ਾਹ ਜੀ ਆਪ ਜੀ ਦੇ ਕਿਰਪਾ ਕਰਕੇ ਕਿਰਪਾ ਕਰਨੀ ਰਹਿਮਤ ਕਰਨੀ ਗੁਰਮੁਖ ਪਿਆਰਿਆਂ ਨੂੰ ਨਾਮ ਦੀ ਦਾਤ ਦੀ ਬਖਸ਼ਿਸ਼ ਕਰਨੀ ਗੁਰਮੁਖ ਪਿਆਰੇ ਮੰਗ ਕਰ ਰਹੇ ਹਨ। ਆਪ ਜੀ ਨੇ ਕਿਰਪਾ ਕਰਨੀ ਜੀ ਆਪ ਜੀ ਦੇ ਦਰਕਰ ਦੇ ਪੀਤਮਾਨ ਸਰਦਾਰ
ਹਿੰਮਤ ਸਿੰਘ ਸਾਨੂੰ ਸਰਦਾਰ ਜਸਵੀਰ ਸਿੰਘ ਵੱਲੋਂ ਕਿਸੇ ਸਮੇਂ ਵਿਦੇਸ਼ ਜਾਣ ਵਿੱਚ ਪਾਤਸ਼ਾਹ ਜੀ ਆਪ ਜਿਹੜੇ ਚੰਨਾ ਕੌਣਾ ਅਰਦਾਸ ਜੀ ਦੀ ਬੇਨਤੀ ਕਰਦੇ ਨੇ। ਸਰਦਾਰ ਹਿੰਮਤ ਸਿੰਘ ਵਿਦੇਸ਼ਾਂ ਵਿੱਚ ਪਹੁੰਚੇ ਹਨ, ਆਪ ਜੀ ਨੂੰ ਯਾਦ ਕਰਦੇ ਨੇ, ਆਪ ਜੀ ਨੇ ਕਿਰਪਾ ਕਰਨੀ ਬੱਚੇ 'ਤੇ ਮੇਹਰ ਪ੍ਰਿਆਸ ਰੱਖਣਾ। ਆਪ ਜੀ ਦੇ ਦਰਕਰ ਦੇ ਪੀਰਾਂ ਸਰਦਾਰ ਮੋਹਨ ਸਿੰਘ ਸੁਰੂਗਾਸੀ ਬੀਬੀ ਰੇਸ਼ਮ ਕੌਰ ਜੀ ਉਹਨਾਂ ਦੀ ਫੁਲਵਾੜੀ ਵੱਲੋਂ ਮਨੋਕਾਮਨਾ ਪੂਰੀ ਹੋਈ ਹੈ ਜੀ। ਉਹਨਾਂ ਦੇ ਪੋਤਰੇ ਕਾਕਾ ਜਸਵੀਰ ਸਿੰਘ ਅਤੇ ਸਤਿਗੁਰੂ ਪਾਤਸ਼ਾਹ ਜੀ ਨਵਰੀਤ ਸਿੰਘ ਜੀ ਦੇ ਸਤਿਗੁਰੂ ਪਾਤਸ਼ਾਹ ਜੀ ਉਹ ਬਾਹਰ ਜਾਣ ਦੀ ਖੁਸ਼ੀ ਵਿੱਚ ਆਪ ਜੀ ਚਰਨਾਂ ਵਿੱਚ ਅਰਦਾਸ ਦੀ ਬੇਨਤੀ ਕੀਤੀ ਸੀ। ਆਪ ਜੀ ਨੇ ਕਿਰਪਾ ਕੀਤੀ ਹੈ, ਸਮੂਹ ਪਰਿਵਾਰਾਂ 'ਤੇ ਮੇਹਰ ਪ੍ਰਿਆਸ ਰੱਖਣਾ। ਆਪ ਜੀ ਦੇ ਦਰਕਰ ਦੇ ਪੀਰਮਾਨ ਸਰਦਾਰ ਗੁਰਦੀਪ ਸਿੰਘ ਜੀ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਰੋਟਾ ਦੇ ਦਾਨ ਵਾਸਤੇ ਆਪ ਜੀ ਚਰਨਾਂ ਕਮਲ ਕੇ ਅਰਦਾਸ ਦੀ ਬੇਨਤੀ ਕਰਦੇ ਨੇ। ਆਪ ਜੀ ਨੇ ਕਿਰਪਾ ਕਰਨੀ। ਆਪ ਜੀ ਦੇ ਦਰਕਰ ਦੇ ਪੀਰਮਾਨ ਜਸਵੰਤ ਸਿੰਘ ਸਾਨੂੰ ਪਿਆਰਾ ਸਿੰਘ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਦੇ ਨੇ। ਆਪ ਜੀ ਨੇ ਕਿਰਪਾ ਕਰਨੀ, ਸਮੂਹ ਪਰਿਵਾਰਾਂ 'ਤੇ ਮੇਹਰ ਪ੍ਰਿਆਸ ਰੱਖਣਾ। ਆਪ ਜੀ ਦੇ ਦਰਕਰ ਦੇ ਪੀਰਮਾਨ ਬੀਬੀ ਜਗੀਰ ਕੌਰ ਗਜਿੰਦਰ ਸਿੰਘ ਇਟਲੀ ਤੋਂ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਰੋਕਾ ਦੇ ਦਾਨ ਵਾਸਤੇ ਆਪ ਜੀ ਚਰਨਾਂ ਕਮਲ ਕੇ ਅਰਦਾਸ ਦੀ ਬੇਨਤੀ ਕਰਦੇ ਨੇ। ਆਪ ਜੀ ਨੇ ਕਿਰਪਾ ਕਰਨੀ, ਸਮੂਹ ਪਰਿਵਾਰਾਂ 'ਤੇ ਮੇਹਰ ਪ੍ਰਿਆਸ ਰੱਖਣਾ। ਬੀਬੀ ਰਣਜੀਤ ਕੌਰ ਵਾਹਿਗੁਰੂ ਜਗਿੰਦਰ ਸਿੰਘ ਪਾਤਸ਼ਾਹ ਜੀ ਇੰਗਲੈਂਡ ਨਿਵਾਸੀ ਜਲੋਵਾਲ ਤੋਂ ਪਾਤਸ਼ਾਹ ਜੀ ਆਪ ਜੀ ਚਰਨਾਂ ਕਮਲਾਂ 'ਤੇ ਅਰਦਾਸ ਦੀ ਬੇਨਤੀ ਕਰਦੇ ਨੇ। ਆਪ ਜੀ ਨੇ ਕਿਰਪਾ ਕਰਨੀ, ਸਮੂਹ ਪਰਿਵਾਰਾਂ 'ਤੇ ਮੇਹਰ ਪ੍ਰਿਆਸ ਰੱਖਣਾ। ਵਾਹਿਗੁਰੂ ਨੂੰ ਪਿਆਰੇ ਜਪਜੀ ਸਾਹਿਬ ਅਤੇ ਮਾਤਰਾ ਸਾਹਿਬ ਦੇ ਪਾਠ ਸਮੇਤ ਪਾਠ ਦੀ ਪ੍ਰਾਰੰਭਤਾ ਹੋਣ ਲੱਗੀ ਹੈ। ਇਸ ਕਾਰਜ ਦੀ ਸੰਪੂਰਨਤਾ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਨੇ ਕਰਨੀ। ਪਾਠੀ ਸਿੰਘਾਂ ਨੂੰ ਸ਼ੁੱਧ ਬਾਣੀ ਪੜ੍ਹਨ ਦਾ ਬਲ ਪੁੱਛਣਾ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਪਿਆਰ ਅਤੇ ਚੋਰ ਦਰਸ਼ਨ ਦਾ ਮਹਾਨ ਖੁਸ਼ੀਆਂ ਨੂੰ ਮਤ ਰੱਖਦਿਆਂ ਹੋਇਆਂ ਆਪ ਜੀ ਦੀਆਂ ਬਖਸ਼ੀਆਂ ਰਸਤਾਂ ਵਿੱਚ ਚੰਨੇ ਕਰਾ ਪ੍ਰਸ਼ਾਦ ਜੀ ਦੀ ਗਾਜਰਾਜ ਦੀ ਪ੍ਰਵਾਨ ਹੋਏ ਪ੍ਰਵਾਨ ਹੋਇਆ ਪ੍ਰਸ਼ਾਦ ਸਰਬੱਤ ਨੂੰ ਲੈ ਕੇ ਸਿੱਖੀ ਨਾਮ ਦੀ ਤਾਵਜੀ ਕਰੋ। ਕਿਰਪਾ ਪਵਿੱਤਰ ਗੁਰਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਜੀ ਗੁਰਬਾਣੀ ਸੰਗਤਾਂ ਨੂੰ ਸਨਮਾਨ ਕਰਾ ਕੇ ਸਭਾ ਸੰਗਤਾਂ 'ਤੇ ਮੇਹਰ ਪ੍ਰਿਆਸ ਰੱਖਣਾ ਜੀ। ਬਾਣੀ ਪ੍ਰਾਰੰਭ ਕਰਨ ਦਾ ਬਲ ਬਖਸ਼ੋ। ਸੇ ਗੁਰੂ ਪਿਆਰੇ ਮੇਰੇ ਜਨਮ ਮੇਰੇ ਆਪ ਜੀ ਦਾ ਨਾਮ ਚੇਤਾ ਵੈ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ ਬੁਰੇ ਸੁਨਿਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਪਜੀ ਸਾਹਿਬ ਸਿੱਧਾ ਸ਼ੁਰੂ ਕਰਨਾ ਜੀ, ਆਰੰਭ ਕਰਨਾ ਜਪਜੀ ਸਾਹਿਬ ਤੋਂ।